जस पंजाबी देख रहे सारे दर्शकों का मैं हरदीप सिंह पोगल तुहाडा स्वागत करदा हां तुहाडे अपने प्रोग्राम पंजाब बोलदा विच। दोस्तों बरगाड़ी दे विच बेअदबी दी घटना नूं 3 साल का समा बीत चुका है, हाले तक इंसाफ का जिहड़ा किधरे नाम निशान नज़र नहीं आ रहा। जदों बरगाड़ी दे विच बेअदबी हुई उस तो बाद सिंघां ने रोस प्रगटाया, धरने दिते, रोस लई सड़कां ते बैठे, तो उस वेले दी हकूमत ने कहा जा रहा कि ऐसे फरमान दिते कि पुलिस वाले ने गोली चला दी जिस विच दो जिहड़े सिंघ सी शहीद हो गए। इन्ना समा बीत गया, पुलिस की जिहड़ी गोली लगी आ, पुलिस जिन्हां दी गोली चों चली सीगी वह पुलिस भी अणपछाती हो गई, हले तक कोई इंसाफ नहीं मिलिया। 3 साल का समा भी चुका है, पिछले 5 महीनों तो लगभग उत्थे मोर्चा भी लगा हुआ बरगाड़ी दे विच, इंसाफ किधरे नज़र नहीं आ रहा। अज नौजवान भी मंग कर रहे हैं, सिख मंग कर रहे हैं कि बेअदबी की जिहड़ी घटना वापरी आ उहदे विच इंसाफ होना चाहिए। कुछ आगू साडे नाल मौजूद ने, इन्हां तों पुछदे हां कि इन्हां दा इस बारे की सोचना कि 3 साल का लंबा समा बीत जाण दे बाद भी इंसाफ क्यों नहीं नज़र आ रहा। की नाम जी तुहाडा? मास्टर दविंदर सिंह खालसा खरड़ तो। भाई साहब किदां देखदे हो, 3 साल का समा बीत चुका, हाले तक किधरे इंसाफ नज़र नहीं आ रहा। 3 साल का लंबा समा हुंदा है, पुलिस भी कितना कितने अणपछाती होगी कागजा के, हाले तक गोली जिन्हां ते चली सी उन्हां दे परिवारों नूं इंसाफ नहीं मिला। किदां देखदे सारी घटना? क्योंकि जिहड़े करवाउण वाले खुद आप सीगे इस करके ये फैसला करना नहीं चाहते। जस्टिस रणजीत सिंह की रिपोर्ट ने क्लीयर कर दिता है भी दोषी कौन है, इस करके जस्टिस रणजीत सिंह की रिपोर्ट जी लागू होनी चाहिए है। पर 3 साल हो गए अजे तक सिखा कोई इंसाफ नहीं मिले, तो जोड़ा कि मिलना चाहिए सगा हूँ तक। की लगता कि किधर कमी हैगी, कितने कमी हैगी, कमी कितने लगती, क्यों नहीं जी कार्रवाई है जी होनी चाहिए हो नहीं रही? क्योंकि बादल तो कैप्टन जोड़े ये दोए रले हुए हैंगे, ठीक है, इन्हों की रली भुगते कारण जोड़ा ये फैसला नहीं हो रहा। जे चाहो तो सब कुछ हो सकता है। जे असी गल करिए पिछले कई महीनों तो उत्थे मोर्चा भी लगा हुआ, तुहानूं लगता कि मोर्चे का नतीजा कुछ निकलेगा, कोई हल होगा उसनों? जे इन्ने चिर तो उत्थे संगत बैठी हुई है, इन्ने समय तो बैठी हुई है, 3 साल का समा हो चुका है, तुहानूं लगता भी जिहड़े पिछले 5 महीने तो सिंह उत्थे बैठे ने उहदा कोई असर हो रहा सरकार ते? नहीं, असर तो हैगा ही, संगत जिहड़ियां जागरूक हो जाएगियां। असीं 7 तरीक नूं बरगाड़ी गए सीगे, इत्थों भी संगत लैके गए सीगे, पर जिहड़ा उत्थे इकट्ठ देखिया वह संगत दे विच रोस पूरा सीगा, ते वह चाहुंदे आ वी कोई ना कोई हल जिहड़ा जरूर निकलूगा, क्योंकि संगत सारियां इक हो चुकियां हैगियां। बेशक सियासी पार्टियां जिन्ना मर्जी अपना जोर लाई जाण, पर जे सिख संगत जागरूक हो चुकियां हैगियां ते हुण इहनां नूं जिहड़ा इत्थों खदेड़िया ही जाणा हैगा। ਤੁਹਾਨੂੰ ਕੀ ਲੱਗਦਾ ਕਿ ਕੀ ਕਾਰਵਾਈ ਹੋਣੀ ਚਾਹੀਦੀ, ਜਿੱਦਾਂ ਤੁਸੀਂ ਦੱਸਿਆ ਕਿ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ ਸੀ ਉਸ ਮੁਤਾਬਕ ਕਾਰਵਾਈ ਹੋਣੀ ਚਾਹੀਦੀ, ਤੁਹਾਡੇ ਹਿਸਾਬ ਦੇ ਨਾਲ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਤਾਂ ਜੋ ਜਿਹੜਾ ਇਨਸਾਫ ਮਿਲ ਸਕੇ ਅਤੇ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ ਉਹ ਰੋਕੀਆਂ ਜਾ ਸਕਣ? ਬੇਅਦਬੀ ਦੀਆਂ ਘਟਨਾਵਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਹੈ ਜੇ ਸਾਡੀ ਸਰਕਾਰ ਜਿਹੜੀ ਹੈ ਉਹ ਸਹੀ ਮਾਇਨਿਆਂ ਦੇ ਵਿੱਚ ਅੰਨੀ ਬੋਲੀ ਨਾ ਹੋਵੇ। ਇਹ ਇੰਨੀ ਬੋਲੀ ਹੋਣ ਕਰਕੇ ਜਿਹੜੇ ਹੋ ਰਹੇ ਹੈਗੇ ਬੇਅਦਬੀਆਂ ਹੋ ਰਹੀਆਂ ਹੈਗੀਆਂ, ਅਤੇ ਹੁਣ ਚਾਹੀਦਾ ਸਿੱਖ ਸੰਗਤਾਂ ਨੂੰ ਅਤੇ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਜਿਸ ਤਰ੍ਹਾਂ ਬਰਗਾੜੀ ਦੇ ਵੀ ਸਾਰੇ ਇਕੱਠੇ ਹੋ ਕੇ ਪਹੁੰਚੇ ਹੈਗੇ, ਉੱਥੇ ਪਹੁੰਚ ਰਹੀਆਂ ਹੈਗੀਆਂ ਜਥੇਬੰਦੀਆਂ, ਉਹ ਸਾਰੀਆਂ ਇੱਕ ਹੋ ਜਾਣ, ਇੱਕ ਹੋ ਕੇ ਸਾਰੇ ਪੰਜਾਬ ਦੇ ਵਿੱਚੋਂ ਆਪਣੇ ਜਿਹੜੀਆਂ ਅਗਾਂਹ ਇਲੈਕਸ਼ਨ ਆ ਰਹੀਆਂ ਉਹਦੇ ਵੀ 13 ਦੀਆਂ 13 ਸੀਟਾਂ ਜਿਹੜੀਆਂ ਜਦੋਂ ਜਿੱਤ ਕੇ ਜਾਣਗੇ ਤਾਂ ਇਹ ਮੋਦੀ ਕਿਹਾ ਕਿ ਉਹ ਵੀ ਆ ਕੇ ਜਿਹੜਾ ਇਹਨਾਂ ਦੇ ਚਰਨਾਂ 'ਚ ਡਿੱਗੂਗਾ, ਵੀ ਮੈਨੂੰ ਦੱਸੋ ਤੁਸੀਂ ਕਰਾਉਣਾ ਕੀ ਹੈਗਾ। ਲੋੜ ਹੈਗੀ ਸਾਨੂੰ ਇਕੱਠੇ ਹੋਣ ਦੀ, ਜਦੋਂ ਤੱਕ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਕੋਈ ਸਿੱਖਾਂ ਨੂੰ ਇਨਸਾਫ ਨਾ ਪਹਿਲਾਂ ਮਿਲਿਆ ਨਾ ਹੁਣ ਮਿਲਣਾ ਹੈਗਾ। ਕਿਤੇ ਨਾ ਕਿਤੇ ਸਿੱਖ ਕੌਮ ਜਿਹੜੀ ਆ ਉਹੀ ਦੁਫਾੜ ਹੋਈ ਨਜ਼ਰ ਆ ਰਹੀ ਹੈ, ਵੱਖ ਵੱਖ ਧੜੇ ਬਣ ਜਾਂਦੇ, ਵੱਖ ਵੱਖ ਜਥੇਬੰਦੀਆਂ ਆਪਣੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਨਿਭਾ ਨਹੀਂ ਰਹੀਆਂ। ਪੂਰੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਾਰਗੁਜ਼ਾਰੀ ਆ ਉਹਨੂੰ ਕਿੱਦਾਂ ਦੇਖਦੇ ਆ? ਸ਼੍ਰੋਮਣੀ ਕਮੇਟੀ ਦਾ ਜਿਹੜੀ ਹੈ ਉਹ ਬਾਦਲ ਦੇ ਹੁਕਮ ਦੇ ਮੁਤਾਬਕ ਚੱਲ ਰਹੀ ਹੈਗੀ, ਅਤੇ ਉਸ ਤਰ੍ਹਾਂ ਹੀ ਚੱਲਣੇ, ਉਹਨਾਂ ਤੋਂ ਸਾਨੂੰ ਕੋਈ ਇਨਸਾਫ ਦੀ ਆਸ ਨਹੀਂ ਹੈਗੀ, ਅਤੇ ਨਾ ਗਾਂਹ ਨੂੰ ਇਸ ਤਰ੍ਹਾਂ ਦੀ ਤਾਂ ਕੋਈ ਆਸ ਹੈਗੀ ਹੈ। ਇੱਕ ਇਹ ਵੀ ਮੰਗ ਉੱਠ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਦੁਬਾਰਾ ਹੋਣੀਆਂ ਚਾਹੀਦੀਆਂ ਤਾਂ ਜੋ ਨਿਰਪੱਖ ਲੋਕ ਅੱਗੇ ਬੈਠ ਸਕਣ, ਕਿੱਦਾਂ ਦੇਖਦੇ ਤੁਸੀਂ ਇਹ? ਬਿਲਕੁਲ, ਚੋਣਾਂ ਤਾਂ ਜ਼ਰੂਰ ਹੋਣੀਆਂ ਚਾਹੀਦੀਆਂ ਹੈਗੀਆਂ, ਜਦੋਂ ਤੱਕ ਇਹ ਸ਼੍ਰੋਮਣੀ ਕਮੇਟੀਆਂ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਬੇਅਦਬੀਆਂ ਨਹੀਂ ਰੁਕਣੀਆਂ, ਉਦੋਂ ਤੱਕ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਉਹ ਸਹੀ ਨਹੀਂ ਹੋਣਾ, ਉਦੋਂ ਤੱਕ ਗੁਰੂ ਦਾ ਸਿਧਾਂਤ ਜਿਹੜਾ ਹੈ ਗੁਰੂ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਉਹ ਉਦੋਂ ਤੱਕ ਲਾਗੂ ਨਹੀਂ ਹੋਣੀ ਜਦੋਂ ਤੱਕ ਉੱਥੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਜਿਹੜੇ ਸੱਚੇ ਸੁੱਚੇ ਸਿੱਖ ਹੈ ਉਹ ਨਹੀਂ ਉੱਥੇ ਪਾਉਂਦੇ, ਉਦੋਂ ਤੱਕ ਇਹ ਬੇਅਦਬੀ ਹੁੰਦੀਆਂ ਰਹਿਣੀਆਂ ਅਤੇ ਇਹਦਾ ਪ੍ਰਬੰਧ ਵੀ ਜਿਹੜਾ ਇਹ ਮਾੜਾ ਹੀ ਹੋ ਰਹਿਣਾ ਹੈਗਾ। ਕੀ ਨਾਮ ਜੀ ਤੁਹਾਡਾ? ਜਰਨੈਲ ਸਿੰਘ ਖਾਲਸਾ ਜੀ। ਜਰਨੈਲ ਜੀ, ਕਿੱਦਾਂ ਦੇਖਦੇ ਹੋ, 3 ਸਾਲ ਦਾ ਸਮਾਂ ਬੀਤ ਚੁੱਕਾ, ਬਹੁਤ ਜ਼ਿਆਦਾ ਲੰਬਾ ਸਮਾਂ ਹੁੰਦਾ ਹੈ, ਬੇਅਦਬੀ ਦੇ ਦੋਸ਼ੀਆਂ ਨੂੰ ਹਾਲੇ ਤੱਕ ਸਜ਼ਾ ਨਹੀਂ ਮਿਲੀ, ਨਾ ਦੋਸ਼ੀ ਫੜੇ ਜਾ ਰਹੇ ਆ, ਕਿੱਦਾਂ ਦੇਖਦੇ ਸਾਰੇ ਘਟਨਾ? ਦੇਖੋ ਭਾਈ ਸਾਹਿਬ ਜੀ, ਜਿਹੜੀਆਂ ਇਹ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਸਾਰੀਆਂ ਇਹ ਮੈਂ ਤਾਂ ਇਹੀ ਕਹੂੰਗਾ ਸਰਕਾਰਾਂ ਦੇ ਮਿਲੀ ਭੁਗਤਣਾ ਹੀ ਹੋ ਰਹੀਆਂ ਨੇ, ਕਿਉਂਕਿ ਜੇ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ ਕੋਈ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਹੋ ਰਹੀ, ਕੋਈ ਗੀਤਾ ਦੀ ਨਹੀਂ ਹੋ ਰਹੀ,
कोई क्रिश्चन धर्म के जोड़े बाइबल है हैगी उन्होंने जो भी हैगा ग्रंथ वो बेदबी नहीं हो रही, सारिया गुरु ग्रंथ साहब देदबियां हो रही। और जिन्हें भी हजे तक जे पहली गल तो कोई फड़िया नहीं गया जी, जे कोई मौके पर सिंघा वालों जां पुलिस वालों जां कोई होर एकदम फड़िया जाता है, ग्रंथी हो जां कोई बाहर का बंदा कोई लेडीज़ है जेंट्स है कोई भी हैगा उन्हूं यही कह दें कि ये मैंटली अपसैट है जी। ठीक है जी, तो मैं ये सवाल सारी सिख संगत को करना चाहुंदा हां कि जे ये जिहड़ियां सरकारां ने जे ये इन्हां नूं मैंटली करार दित्तियां हुंदियां ने ते की इन्हां दा अपने परिवार के जां मोहल्ले के जिथे रहिंदे ने जां किसे होर मुलाजम ते जां किसे किसे प्रधान सरपंच ते उत्थे हमला क्यों नहीं करते, इन्हां दा एक एक कमीशन क्यों हुंदा कि गुरु साहब की बेदबी जाके करिए असीं गुरु साहब के अंगा दे नाल असीं खिलवाड़ करिए, पर्दा पै जांदा इस उपर क्योंकि उहदे विच ना कोई परचा कट्टिया जांदा ना उहदी कोई कारवाई हुंदी आ। तो ये मतलब कि सिख संगतां नूं एक इकट्ठा होने का हुण साडा मौका है जी कि सानूं असीं इकट्ठे होईए, जितना 7 तरीक नूं बरगाड़ी असीं गए सी सारे सिंघ भाई साहब दे नाल ते उत्थे असीं जिहड़ा इकट्ठ देखिया आ जिन्नियां भी सरकारां ने इकट्ठ कीता आ उह तुसीं इह मतलब कि गल कोई लुकी छिपी नहीं है, ये क्लीयर है कि उन्हां ने दिहाड़ियां ते शराब दे के नशा वंड के उत्थे इकट्ठ होया जी, चाहे उन्हां दा इकट्ठ होया चाहे नहीं होया असी ना देखिया ना सानू पुछण दी देखण दी लोड़ है जी। असी बरगाड़ी दी गल करदे हां कि जिन्नी भी संगत उत्थे आई है चाहे उहदे विच अमृतधारी सी चाहे कोई मोना घोना ही चाहे बच्चा ही चाहे बजुर्ग सीगा, मैं इहो जिहे भी उत्थे बजुर्ग देखे ने जिन्हां कोलों तुरिया नहीं जांदा सीगा, बिल्कुल नहीं तुरिया नहीं जांदा सी उह घर मेरे ख्याल अपना प्रशादा पाणी भी बड़ा मुश्किल नाल छकदे हुंदे तुर के तुरिया नहीं जाता, हम अपने किचन बाथरूम च भी बहुत औखे होंगे सके, असी वीडियो बनाई हुई ने कि 7 किलोमीटर बीबिया वो बच्चे बजुर्ग जिन्हें भी सके तुर के बरगाड़ी मोर्चे पर गए ने जी। और इन्हां सरकारां नूं शर्म आनी चाहिए है कि बरगाड़ी मोर्चे का हजे तक कोई हल नहीं कढ़िया, और जिन्हें भी चाहे मैं हुण खरड़ हलके तो बिलोंग करदा है जे इत्थों के जिहड़े श्रोमणी कमेटी प्रबंधक हैगे ने जिन्हां नूं वोटां पा के संगतां ने जिताया होया श्रोमणी कमेटी का मैंबर बनाया होया वो भी हजे तक बरगाड़ी मोर्चे के हक में बोले नहीं, जबकि उन्होंने बोलना चाहिए सीगा क्योंकि वो नुमाइंदे ने एक श्रोमणी कमेटी के, और साढ़े प्रचार की कमी करके जिहड़ा साडा मतलब कि घाण हो रहा सिखी का ये साढ़े आगू करा रहे हैं संगतां का बिल्कुल ये दोष नहीं है जी। भाई साहब किदां देखदे हो आपां बेअदबी दीआं घटनावां रोकण की गल करते इंसाफ की भी गल करते हैं पर गुरद्वारे के पिछले दिनों बहुत सारिया घटनावां सामने आई जिथे गोलक चोरी हुए हैं, कितने कितने गुरुद्वारे की सुरक्षा से फिर सवाल खड़े होते हैं कि गुरुद्वारे सुरक्षा हाले भी पूरी नहीं है कि जो गोलक चोरी हो सकती है तो द्वारा गुरु ग्रंथ साहब की भी चोरी हो सकती है, तो हमें लगता कि गुरुद्वारे की सुरक्षा जी भी यकीनी बना चाहिए। बिल्कुल भाई साहब जी गुरुद्वारे की जी सुरक्षा आ बिल्कुल यकीनी बनानी चाहिए आ क्योंकि चाहे सेवादार इतने रखो चाहे कुछ भी है उत्थे एक परसन या दो परसन इतने चाहे तनखाह से रखे जा वो जरूर रखे जाने चाहिए जो गुरु घर की जी रखवाली है रात को पहरा देन और दिन वेले उन्होंने छुट्टी दी जाए चलो अपना तुम आराम कर लो, जे किसी गुरुद्वारे की हालात इदा के ने कि उत्थे कोई फंड वजो ज कोई पैसा नहीं आ रहा तो उत्थे संगतां नूं जागरूक होना चाहिए कि अपनी जेडे अपने सिंह ने ज कोई आम महल्ले दे ड्यूटियां लगनिया चाहिए ने उत्थे गुरु साहब के सत्कार वास्ते उन्होंने जाना चाहिए। बाकी रही गल तुसी सवाल किया है कि जिहड़ा ये गुरु साहब दीआं घटनावां हो रही ने रोकण का की, देखो भाई साहब जी मैं श्री गुरु ग्रंथ साहिब सत्कार कमेटी वालों सेवा निभा रहा खरड़ शहर के कुराली यानी कि रोपड़ मोहाली जिला असी कवर करते हैं जी, बाहर भी चले जाते जिथे गुरु साहब की सेवा मिलती है जी। मैं तुहानू किन्ने क नाम लिख के दवां कि जेडे साडे केस पेंडिंग पए जिथे असी कार्रवाई किते पाउने आ जी प्रशासन नू श्रोमणी कमेटी नू नाल लैके कार्रवाई उत्थे पैंदी उत्थे गुरु साहब दे सरूप ले जा करके जां आनंदपुर साहब जां अपने भट्ठा साहब गुरद्वारा साहब जां आम साहब पहुंचाउणा कीते जांदे ने जी, पर उत्थे एक चीज़ देखन नू मिली आ उत्थे दूसरे दिन ही जिहड़े इत्थे साडे श्रोमणी कमेटी दे नुमाइंदे ने जिहड़े मैंबर जिन्हां नू कहा जांदा उन्हां वालों लैटर दे के श्रोमणी कमेटी जो गुरु साहब के सरूप फिर उत्थे दिते जांदे ने कि ये बेदबी नहीं हैगी है जी उत्थे की असी ही लड़न वास्ते बने हुए हैं। सत्कार कमेटी चलो एक संस्था है जो यूनाइटेड सिख पार्टी है जां एक मतलब कि मान लो कोई संस्था आ संस्था का मुख ये नहीं हुंदा कि संस्था ही गुरु साहब के सत्कार वास्ते काम करे जां लोक भलाई का काम करे कि उत्थे तुसी सत्कार नहीं कर सकते जी, तुहाडा भी तो गुरु उन्ना ही है ना। हुण बरगाड़ी देखा जाए उत्थे मुसलमान भाई भी उत्थे आए ने जिहड़े गुरु साहब नाल प्यार करदे ने जिन्हां नूं असली मुसलमान कहा जाता है, उत्थे क्रिश्चन भाई साहब संगत क्रिश्चना की भी उत्थे आए ने जी,
कि वह सारे ही जिन्हें गुरु साहब नूं प्यार करते सारे उत्थे पहुँचे ने, पर साडे जिहड़े ये श्रोमणी कमेटी के जिहड़े मैंबर ने जां जिहड़े मड़ियां मसाणियां नूं पूजन वाले ने, इन्हां दा इन्ना बेड़ा गर्क होया पिया भी इन्हां नूं तां अग्गे तों असीं महल्ले च नहीं वड़न देना जी। ये असीं ठोक के कहिंदे आ ना पिछली वारी वड़न दित्ता जी। मैं भी गल कह दवां, पिछली वारी भी श्रोमणी कमेटी के जिहड़े मैंबर सीगे ਤੇ ਉਹਨਾਂ ਨੂੰ ਵੀ ਅਸੀਂ ਨਹੀਂ ਵੜਨ ਦਿੱਤਾ ਅਤੇ ਵੜਨ ਅੱਗੇ ਵਾਰੀ ਵੀ ਨਹੀਂ ਦੇਣਾ ਜੀ। ਕਿਤੇ ਨਾ ਕਿਤੇ ਜੇ ਗੱਲ ਕਰੀਏ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਆ ਉਹਨਾਂ 'ਤੇ ਤੁਹਾਡੇ ਯਾਨੀ ਕਿ ਜਿਹੜੀ ਉਹਨਾਂ ਦੀ ਕਾਰਵਾਈ ਹੈ ਉਹਨਾਂ ਤੋਂ ਤੁਸੀਂ ਸੰਤੁਸ਼ਟ ਨਹੀਂ ਹੈਗੇ? ਬਿਲਕੁਲ ਸੰਤੁਸ਼ਟ ਨਹੀਂ ਹੈਗੇ ਜੀ, ਉਹਨਾਂ ਦੀ ਬਿਲਕੁਲ ਵੀ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੈਗੀ। ਅਸੀਂ ਤਾਂ ਹੁਣ ਖਰੜ ਸ਼ਹਿਰ ਦੇ ਵਿੱਚ ਜਿੰਨੇ ਵੀ ਗੁਰੂ ਘਰ ਹੈਗੇ ਨੇ, ਅਸੀਂ ਉਹਦੇ ਨਾਲ ਬਰਗਾੜੀ ਤੋਂ ਆਉਂਦੇ ਇੱਕ ਵਿਚਾਰ ਕੀਤੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਆ, ਚਾਹੇ ਕੋਈ ਸ਼੍ਰੋਮਣੀ ਕਮੇਟੀ ਦਾ ਬੰਦਾ ਆ, ਅਸੀਂ ਗੁਰੂ ਘਰ ਦੇ ਵਿੱਚ ਉਹਨੂੰ ਸਰੂਪਾਂ ਨੂੰ ਦੇਣਾ, ਸੰਗਤੀ ਰੂਪ ਵਿੱਚ ਆਉਂਦਾ ਮੱਥਾ ਟੇਕ ਕੇ ਜਾਂਦਾ ਜੀ ਸਦਕੇ ਆਵੇ ਜੀ। ਗੁਰੂ ਘਰ ਚੌ ਵਰਨਾਂ ਨੂੰ ਸਾਂਝਾ ਆ, ਜਿਹੜਾ ਮਰਜ਼ੀ ਆਵੇ ਸਾਨੂੰ ਕੋਈ ਇਤਰਾਜ਼ ਨਹੀਂ ਗਾ, ਉਹਨੂੰ ਸਰੂਪਾਂ ਉਹਨੂੰ ਦਿੱਤਾ ਜਾਊਗਾ। ਇਹ ਸਾਡੀ ਆਪਣੀ ਨਿੱਜੀ ਵਿਚਾਰ ਆ, ਇੱਕ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਇਸ ਨੂੰ ਸਾਰਿਆਂ ਅੱਗੇ ਰੱਖ ਕੇ ਅਤੇ ਮਤਾ ਪਾਸ ਕਰਨਾ ਜੀ ਅਸੀਂ। ਫਿਲਹਾਲ ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਹੋਰ ਸੱਜਣ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਪੁੱਛਾਂਗੇ ਕਿ 3 ਸਾਲ ਦਾ ਸਮਾਂ ਬੀਤ ਚੁੱਕਾ ਬੇਅਦਬੀਆਂ ਨੂੰ ਅਤੇ ਇਨਸਾਫ ਕਿਉਂ ਨਹੀਂ ਮਿਲ ਰਿਹਾ। ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ। ਬ੍ਰੇਕ ਤੋਂ ਬਾਅਦ ਤੁਹਾਡਾ ਮੁੜ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਪੰਜਾਬ ਬੋਲਦਾ ਦੇ ਵਿੱਚ। ਆਗੂ ਸਾਡੇ ਨਾਲ ਮੌਜੂਦ ਨੇ, ਲਗਾਤਾਰ ਰੋਸ ਹੈ ਕਿ 3 ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਵੀ ਬੇਅਦਬੀ ਮਾਮਲਿਆਂ ਦੇ ਵਿੱਚ ਕਾਰਵਾਈ ਕਿਉਂ ਨਹੀਂ ਹੋ ਰਹੀ, ਸਰਕਾਰਾਂ ਕੀ ਕਰ ਰਹੀਆਂ ਨੇ, ਸਵਾਲ ਇਹਨਾਂ ਤੋਂ ਪੁੱਛ ਰਹੇ ਹਾਂ। ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਰਜਿੰਦਰ ਸਿੰਘ ਜੀ। ਕਿੱਦਾਂ ਦੇਖਦੇ ਹੋ ਗੁਰਪਿਆਰੇ ਹੋ ਵੀ ਸੰਗਤਾਂ ਲਗਾਤਾਰ ਮੰਗ ਕਰ ਰਹੀਆਂ ਨੇ ਕਿ ਇਨਸਾਫ ਹੋਵੇ, 3 ਸਾਲ ਦਾ ਸਮਾਂ ਬੀਤ ਚੁੱਕਾ ਬਰਗਾੜੀ ਬੇਅਦਬੀ ਦੇ ਮਾਮਲੇ ਨੂੰ ਲਗਾਤਾਰ ਮੋਰਚਾ ਲੱਗਾ ਹੋਇਆ, ਸਰਕਾਰਾਂ ਕਿਉਂ ਸੁੱਤੀਆਂ ਹੋਈਆਂ ਨੇ ਤੁਹਾਡੇ ਹਿਸਾਬ ਨਾਲ? ਸਰਕਾਰਾਂ ਦੀ ਲਾਪਰਵਾਹੀ ਹੈ ਜਾਂ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈ? ਜੋ ਇਹਨਾਂ ਦੀ ਪ੍ਰਸ਼ਾਸਨਿਕ ਡਿਊਟੀ ਹੈ ਸਹੀ ਤਰੀਕੇ ਨਾਲ ਨਿਭਾਉਣ ਦੇ ਕਾਬਲ ਨਹੀਂ ਰਹੇ ਲੋਕ, ਅਤੇ ਜਦੋਂ ਅਸੀਂ ਸ਼ਿਕਾਇਤ ਕਰਦੇ ਹਾਂ ਕਿ ਇੱਥੇ ਇਹ ਹੋ ਰਿਹਾ ਤਾਂ ਜਦੋਂ ਇਹ ਜ਼ਿੰਮੇਵਾਰ ਹੈਗੇ ਆ ਐਟ ਪ੍ਰੈਜੈਂਟ ਅਫਸਰ ਨੇ ਜਿਹੜੇ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ ਜੋ ਨਿਭਾ ਨਹੀਂ ਰਹੇ। ਜੇ ਅਸੀਂ ਗੱਲ ਕਰੀਏ, ਦੇਖੋ ਸਾਬਕਾ ਸਰਕਾਰ ਬਾਦਲਾਂ ਦੀ ਸਰਕਾਰ ਸੀ ਜਿਸ ਸਮੇਂ ਇਹ ਬੇਅਦਬੀ ਘਟਨਾ ਹੋਈ, ਉਸ ਵੇਲੇ ਇਹ ਇਲਜ਼ਾਮ ਲੱਗੇ ਕਿ ਕੁਝ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਸ਼ਾਂਤਮਈ ਧਰਨਾ ਦੇ ਰਹੀ ਸੀ ਸੰਗਤ, ਹੁਕਮ ਹੋਏ ਅਤੇ ਗੋਲੀ ਚਲਾ ਦਿੱਤੀ ਗਈ। ਹੋਰ ਥਾਵਾਂ 'ਤੇ ਵੀ ਸੰਘਰਸ਼ ਹੋ ਰਹੇ ਸੀ, ਕਿਸਾਨਾਂ ਨੇ ਵੀ ਰੇਲਾਂ ਰੋਕਣ ਦਾ ਸੰਘਰਸ਼ ਵਿੱਢਿਆ ਹੋਇਆ ਸੀ, MSG ਜਿਹੜੀ ਫਿਲਮ ਚੱਲ ਰਹੀ ਸੀ ਉਹਦੇ ਖਿਲਾਫ਼ ਵੀ ਸੰਘਰਸ਼ ਚੱਲ ਰਿਹਾ ਸੀ, ਪਰ ਸਿਰਫ ਗੋਲੀਆਂ ਸਿੱਖਾਂ 'ਤੇ ਚੱਲੀਆਂ। ਕਿੱਦਾਂ ਦੇਖਦੇ ਹੋ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੁਹਾਡੇ ਹਿਸਾਬ ਦੇ ਨਾਲ? ਬਿਲਕੁਲ ਜੀ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੋਰ ਪਾਸੇ ਕੋਈ ਕਿਧਰੇ ਪਾਸੇ ਵੀ ਕੋਈ ਐਜੀਟੇਸ਼ਨ ਹੁੰਦਾ, ਇੰਨੀ ਸਖਤੀ ਨਹੀਂ ਵਰਤੀ ਜਾਂਦੀ। ਅਸੀਂ ਜਦੋਂ ਇੱਥੇ ਇਹ ਚੱਲ ਰਿਹਾ ਸੀ ਅਤੇ ਧਰਨਾ, ਉਦੋਂ ਸ਼ਾਂਤਮਈ ਸੀ ਬਿਲਕੁਲ, ਕੋਈ ਐਸੀ ਭੜਕਾਟ ਵਾਲੀ ਕੋਈ ਕਾਰਵਾਈ ਨਹੀਂ ਸੀ। ਪਾਠ ਕਰਦਿਆਂ ਸਿਮਰਨ ਕਰਦਿਆਂ ਸੰਗਤਾਂ 'ਤੇ ਇਸ ਤਰ੍ਹਾਂ ਤਸ਼ੱਦਦ ਕਰਨਾ, ਗੋਲੀਆਂ ਚਲਾਉਣੀਆਂ, ਇਹ ਤਾਂ ਇੱਕ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਬਿਲਕੁਲ, ਇਹ ਤਾਂ ਸਾਡਾ ਅਧਿਕਾਰ ਆ, ਜੇ ਅਸੀਂ ਸਾਨੂੰ ਕੋਈ ਚੀਜ਼ ਇਨਸਾਫ ਨਹੀਂ ਮਿਲਦਾ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਅਸੀਂ ਵਿਰੋਧ ਕਰ ਸਕਦੇ ਹਾਂ। ਉਹਦੀਆਂ ਵੀਡੀਓ ਵੀ ਸਾਹਮਣੇ ਆਈਆਂ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸੰਗਤ ਜਿਹੜੀ ਸੀ ਬੈਠੀ ਹੋਈ ਸੀ, ਨਵਜੋਤ ਸਿੰਘ ਸਿੱਧੂ ਨੇ ਪਿੱਛੇ ਜੇ ਵੀਡੀਓ ਵੀ ਨਸ਼ਰ ਕੀਤੀਆਂ। ਲਗਾਤਾਰ ਸਾਹਮਣੇ ਆ ਰਹੇ ਨੇ ਤੱਥ, ਕਾਰਵਾਈ ਨਹੀਂ ਹੋ ਰਹੀ, ਕੀ ਲੱਗਦਾ ਸਰਕਾਰ ਦੀ ਮਨਸ਼ਾ ਕੀ ਲੱਗਦੀ? ਦੇਖੋ ਜਿਹੜੀਆਂ ਅਕਾਲੀ ਸਰਕਾਰਾਂ, ਇਸ ਤੋਂ ਪਹਿਲਾਂ ਵੀ ਕਹਿੰਦੇ ਕਿ ਇਹਨਾਂ ਨੇ ਧਰਮ ਨੂੰ ਇਹ ਜਿਹੜਾ ਨਾ ਰਾਜਨੀਤੀ ਆ ਹਾਵੀ ਕਰਤੀ ਧਰਮ 'ਤੇ, ਅਤੇ ਧਰਮ ਦੀ ਆੜ 'ਚ ਇਹ ਰਾਜਨੀਤੀ ਚਲਾਉਣੀ ਸ਼ੁਰੂ ਕਰਤੀ ਇਹਨਾਂ ਨੇ, ਜਦਕਿ ਧਰਮ ਤੋਂ ਸਿੱਧ ਲੈ ਕੇ ਰਾਜਨੀਤੀ ਚਲਾਉਣੀ ਸੀ ਇਹਨਾਂ ਨੇ। ਬਸ ਉਹ ਇੱਕ ਚਾਲ ਚਲਾਈ ਹੋਈ ਐਸੀ ਜਿਹਦੇ ਤਹਿਤ ਇਹ ਮਤਲਬ ਨਿਰਪੱਖ ਕੰਮ ਨਹੀਂ ਕਰ ਰਹੇ, ਜਿਹੜੇ ਸ਼੍ਰੋਮਣੀ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ, ਜਿਹੜੀ ਜਿਸ ਕਾਰਨਾਂ ਕਰਕੇ ਹੋਂਦ ਵਿੱਚ ਅਕਾਲੀ ਦਲ ਆਇਆ ਸੀ, ਉਹਨਾਂ ਤੋਂ ਮੁਨਕਰ ਹੋ ਰਿਹਾ ਦਿਨ ਪ੍ਰਦਿਨ। ਜਾਣੀ ਕਿ ਅਕਾਲੀ ਦਲ ਜਿਹੜੀ ਉਹਨਾਂ ਦੀ ਸੋਚ ਸੀਗੀ ਉਹ ਕਿਤੇ ਹੁਣ ਨਹੀਂ ਰਹੀ ਤੁਹਾਡੇ ਹਿਸਾਬ ਦੇ ਨਾਲ? ਅਤੇ ਜੇ ਅਸੀਂ ਗੁਰਦੁਆਰਿਆਂ ਦੀ ਸੁਰੱਖਿਆ ਦੀ ਗੱਲ ਕਰੀਏ, ਕਿਉਂਕਿ ਗੁਰਦੁਆਰਿਆਂ ਦੀ ਸੁਰੱਖਿਆ ਯਕੀਨੀ ਬਣਾਉਣਾ ਆਪਾਂ ਸਾਰਾ ਜ਼ਿੰਮਾ ਸਰਕਾਰਾਂ 'ਤੇ ਸਿੱਟ ਦਿੰਦੇ ਹਾਂ ਜਾਂ ਪ੍ਰਬੰਧਕ ਕਮੇਟੀਆਂ 'ਤੇ ਸਿੱਟ ਦਿੰਦੇ ਹਾਂ, ਤੁਹਾਨੂੰ ਲੱਗਦਾ ਨਹੀਂ ਕਿ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸੁਚੇਤ ਹੋਣਾ ਚਾਹੀਦਾ ਕਿ ਗੁਰੂ ਘਰਾਂ ਦੇ ਵਿੱਚ ਜਿਹੜੇ ਸਰੂਪ ਚੋਰੀ ਹੋ ਰਹੇ ਆ, ਹੁਣ ਜਿੱਦਾਂ ਗੋਲਕਾਂ ਚੋਰੀ ਹੋਈ ਰਹੀਆਂ, ਕਿਤੇ ਨਾ ਕਿਤੇ ਪਹਿਰਾ ਦੇਣਾ ਚਾਹੀਦਾ ਆਪ ਵੀ? ਦੇਖੋ ਜੀ, ਇੱਦਾਂ ਗੱਲ ਵੀ ਜਿਹੜਾ ਜ਼ਿੰਮੇਵਾਰੀ ਜਾਰੀ ਤਾਂ ਪ੍ਰਸ਼ਾਸਨ ਦੀ ਬਣਦੀ ਹੈ ਜਦੋਂ ਸ਼ਿਕਾਇਤਾਂ ਹੁੰਦੀਆਂ ਕਿ ਇੰਨੀਆਂ ਇਹ ਘਟਨਾਵਾਂ ਹੋ ਰਹੀਆਂ ਬੇਅਦਬੀ ਦੀਆਂ, ਲੇਕਿਨ ਸਿੱਖ ਸੰਸਥਾਵਾਂ ਵੀ ਆਪਣੇ ਲੈਵਲ 'ਤੇ ਕੋਸ਼ਿਸ਼ ਕਰਦੀਆਂ, ਚੌਂਕੀਦਾਰ ਰੱਖਦੀਆਂ, ਸੇਵਕ ਰੱਖਦੀਆਂ, ਸੇਵਾਦਾਰ ਜ਼ਿਆਦਾ ਰੱਖਦੀਆਂ, ਤਾਂ ਰੱਖਣਾ ਹੀ ਬੜਾ ਸਾਰਾ ਫਰਜ਼ ਬਣਦਾ, ਕਿਉਂਕਿ ਸਿੱਖ ਦਾ ਸਭ ਤੋਂ ਪਰਮ ਧਰਮ ਜੋ ਹੈ ਗੁਰੂ ਗ੍ਰੰਥ ਸਾਹਿਬ ਦੀ ਮਾਣ ਸਤਿਕਾਰ ਲਈ ਜੋ ਆਪਣੀ ਜਾਨ ਨਿਸ਼ਾਵਰ ਕਰਨਾ ਵੀ ਹੈ, ਅਤੇ ਹਰ ਜਥੇਬੰਦੀ ਦਾ ਫਰਜ਼ ਬਣਦਾ ਕਿ ਗੁਰਦੁਆਰਾ ਸਾਹਿਬ ਹਰੇਕ 'ਚ ਹੀ ਇਹ ਪ੍ਰਬੰਧ ਕੀਤਾ ਜਾਵੇ, ਲੇਕਿਨ ਜ਼ਿਆਦਾ ਪ੍ਰਸ਼ਾਸਨ ਦਾ ਬਣਦਾ।
ਹੁਣ ਮੰਗ ਕੀ ਕਰਦੇ? 3 ਸਾਲ ਦਾ ਸਮਾਂ ਬੀਤ ਚੁੱਕਾ, ਇਨਸਾਫ਼ ਹਾਲੇ ਤੱਕ ਨਹੀਂ ਮਿਲਿਆ, ਦੋਸ਼ੀ ਹਾਲੇ ਤੱਕ ਨਹੀਂ ਫੜੇ ਗਏ, ਅਦਾਲਤਾਂ ਤੋਂ ਉਹਨਾਂ ਨੂੰ ਰਾਹਤ ਮਿਲ ਚੁੱਕੀ ਹੈ, ਸਾਬਕਾ ਸਮੇਰ ਸੈਣੀ DGP ਜਿਹੜੇ ਸੀਗੇ ਉਹਨਾਂ ਨੂੰ ਵੀ ਰਾਹਤ ਮਿਲ ਚੁੱਕੀ ਹੈ, ਇੱਕ ਹਫ਼ਤੇ ਤੋਂ ਪਹਿਲਾਂ ਦੱਸਣਾ ਪਊਗਾ ਜੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਜਿਹੜੇ ਪੁਲਿਸ ਮੁਲਾਜ਼ਮਾਂ 'ਤੇ ਇਲਜ਼ਾਮ ਲੱਗੇ ਸੀ ਵੀ ਉਹਨਾਂ ਦੇ ਹੁਕਮ 'ਤੇ ਗੋਲੀ ਚੱਲੀ ਆ, ਉਹਨਾਂ ਨੂੰ ਵੀ ਰਾਹਤ ਮਿਲ ਚੁੱਕੀ ਹੈ, ਕੀ ਮੰਗ ਕਰਦੇ ਹੁਣ? 3 ਸਾਲ ਦੇ ਸਮਾਂ ਬੀਤ ਚੁੱਕਾ, ਇਨਸਾਫ਼ ਹਾਲੇ ਤੱਕ ਨਹੀਂ ਹੈਗਾ। ਸਾਡੀ ਮੰਗ ਇਹ ਹੋਈ ਹੈ ਕਿ ਜੋ ਅਸੀਂ ਤਾਂ ਦੇਖੋ ਸੰਵਿਧਾਨ ਅਧੀਨ ਰਹਿ ਕੇ ਹਾਲੇ ਵੀ ਮੰਗ ਕਰਦੇ ਹਾਂ ਕਿ ਜੋ ਪ੍ਰਸ਼ਾਸਨਿਕ ਕਾਰਵਾਈ ਬਣਦੀ ਹੈ ਸੰਵਿਧਾਨ ਅਧੀਨ ਰਹਿ ਕੇ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਜ਼ਰੂਰ। ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਬਾਬੂ ਸਿੰਘ, ਗੁਰਤੇਗਵਾਰ ਨਗਰ। ਕਿੱਦਾਂ ਦੇਖਦੇ ਹੋ ਜਨਾਬ, ਹਾਲੇ ਤੱਕ 3 ਸਾਲ ਦਾ ਸਮਾਂ ਬੀਤ ਚੁੱਕਾ, ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਨਸਾਫ਼ ਨਹੀਂ ਹੋ ਰਿਹਾ ਅਤੇ ਬੇਅਦਬੀ ਮਾਮਲੇ ਹੋਰ ਵਾਪਰ ਰਹੇ ਨੇ? ਗੱਲ ਇਹ ਹੈ ਕਿ ਪਹਿਲਾਂ ਤਾਂ ਬਾਦਲ, ਜਦੋਂ ਬਾਦਲ ਸਰਕਾਰ ਰਹੀ ਹੈ 10 ਸਾਲ, ਉਹਦੇ ਵਿੱਚ ਤਾਂ ਕਿਸੇ ਨੂੰ ਆਸ ਹੀ ਨਹੀਂ ਸੀ, ਕਿਉਂਕਿ ਸੋਸ਼ਲ ਮੀਡੀਆ ਨੇ ਬਾਦਲ ਪਰਿਵਾਰ ਦੇ ਬੜੇ ਪੋਤੜੇ ਫੋਲ ਦਿੱਤੇ। ਦਾਦੇ ਨੇ ਕੀ ਕੀਤਾ ਜਦੋਂ ਕਿ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਉਸ ਤੋਂ ਲੈ ਕੇ ਸਾਰਾ ਕੁਝ ਦਿੱਤਾ ਕਿ ਮਤਲਬ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਹੈ ਇਹ ਜਿਹੜਾ RSS ਦਾ ਬੰਦਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਲੋਕ ਫਿਰ ਬਾਦਲ ਪਰਿਵਾਰ ਦੇ ਪਿੱਛੇ ਲੱਗ ਕੇ ਉਹਨਾਂ ਦੀ ਸਰਕਾਰ ਲੈ ਕੇ ਆਉਂਦੇ ਆ। ਸਾਨੂੰ ਬੜਾ ਇਸ ਦੁਖਦਾ ਗੱਲ ਦੀ ਦੁਖਦਾ ਹੈ ਬਹੁਤ, ਕਿਉਂਕਿ ਜਦੋਂ ਬੇਅਬਦੀ ਦੀਆਂ ਘਟਨਾਵਾਂ ਹੋ ਰਹੀਆਂ, ਜੇ ਉਹਦੇ 'ਚ ਬੜੇ ਸੁਹਿਰਦ ਲੋਕ ਕਿਤੇ ਆ ਕੇ ਬੈਠਦੇ ਇਨਸਾਫ਼ ਦੇ ਲਈ, ਤਾਂ ਉਹਦੇ 'ਤੇ ਸਰਕਾਰ ਜਿਹੜਾ ਤਸੱਦਦ ਕਰਦੀ ਹੈ, ਬੜੇ ਸ਼ਰਮ ਦੀ ਗੱਲ ਹੈ। ਕਿ ਨੰਬਰ 2 'ਤੇ ਕਿ ਜਦੋਂ ਇੱਕ ਸਾਫ਼ ਹੀ ਗੱਲ ਹੋ ਗਈ ਹੈ ਕਿ ਮਤਲਬ ਕਦੋਂ ਵੀ ਗੋਲੀ ਚਲਾਉਣੀ ਹੈ ਤਾਂ ਉਹਦਾ ਹੁਕਮ ਲੈਣਾ ਪੈਂਦਾ, ਇਹ ਗੱਲ ਸਾਫ਼ ਹੋ ਗਈ ਹੈ ਕਿ ਹੁਕਮ ਤੋਂ ਬਿਨਾਂ ਮਤਲਬ ਜਿਹੜਾ ਕਿ ਗੋਲੀ ਉੱਥੇ ਨਹੀਂ ਚੱਲੀ, ਜਿਹੜਾ ਕਿ ਸ਼ਾਂਤਮਈ ਬੈਠੇ ਸੀ, ਬਿਲਕੁਲ ਆਪਣਾ ਹੱਕ ਦੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਲਈ ਲੜਾਈ ਲੜ ਰਹੇ ਸੀ, ਅਤੇ ਇਹ ਜਿਹੜਾ ਇੱਕ ਸਿੱਖ ਦਾ ਫਰਜ਼ ਵੀ ਬਣਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆਨ ਸ਼ਾਨ ਹੈ ਉਹਨੂੰ ਬਗਾੜ ਰੱਖਿਆ ਜਾਵੇ। ਸੋ ਇਸ ਤੋਂ ਸਾਫ਼ ਹੋ ਗਿਆ ਕਿ ਬਾਦਲ ਸਰਕਾਰ ਤੋਂ ਤਾਂ ਕੋਈ ਆਸ ਨਹੀਂ ਸੀ, ਹੁਣ ਸਰਕਾਰ ਆਈ ਹੈ ਕਾਂਗਰਸ ਦੀ, ਅਤੇ ਉਹ ਵੀ ਜਿਹੜਾ ਕਿਤੇ ਨਾ ਕਿਤੇ ਮਤਲਬ ਜਿਹੜਾ ਬਾਦਲ ਪਰਿਵਾਰ ਦੇ ਨਾਲ ਮਿਲ ਕੇ ਚੱਲ ਰਹੀ ਹੈ, ਜਿਹਦੇ ਨਾਲ ਕੋਈ ਇਨਸਾਫ਼ ਦੀ ਕੋਈ ਆਸ ਬਹੁਤੀ ਨਹੀਂ ਵੱਧ ਰਹੀ। ਤੁਹਾਡੇ ਹਿਸਾਬ ਦੇ ਨਾਲ ਕੀ ਕਾਰਵਾਈ ਹੋਣੀ ਚਾਹੀਦੀ ਹੈ? 3 ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਹ ਵੀ ਪਤਾ ਗੋਲੀਆਂ ਕਿਹਨਾਂ ਨੇ ਚਲਾਈਆਂ, ਇਹ ਵੀ ਪਤਾ ਗੋਲੀਆਂ ਕਿਹਨਾਂ ਦੇ ਕਹਿਣ 'ਤੇ ਚੱਲੀਆਂ, ਹੁਕਮ ਕਿਹਨਾਂ ਦੇ ਸੀ ਪਿੱਛੇ, ਪਰ ਫਿਰ ਵੀ ਕਾਰਵਾਈ ਨਹੀਂ ਹੋ ਰਹੀ। ਕਾਂਗਰਸ ਸਰਕਾਰ 'ਤੇ ਵੀ ਤੁਸੀਂ ਸਵਾਲ ਚੁੱਕੇ ਨੇ, ਕੀ ਚਾਹੁੰਦੇ ਹੋ, ਮੰਗ ਕੀ ਕਰਦੇ ਹੋ? ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਦੇਖੋ ਇਨਸਾਫ਼ ਬੜਾ ਜ਼ਰੂਰੀ ਹੈ। ਸਭ ਤੋਂ ਜਿਹੜਾ ਸਿੱਖ ਜਗਤ ਦਾ ਗੁਰੂ ਗ੍ਰੰਥ ਸਾਹਿਬ ਇੱਕ ਸਰਵੋਤਮ ਜਿਹੜਾ ਗੁਰੂ ਗ੍ਰੰਥ ਸਾਹਿਬ ਹੈਗੇ, ਉਹਨਾਂ ਨੂੰ ਹਰ ਇੱਕ ਜਿਹੜਾ ਸਿੱਖ ਹੈ ਉਹ ਮੰਨਦਾ, ਅਤੇ ਇਸ ਲਈ ਮਤਲਬ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇੱਕ ਗੱਲ ਸਾਫ਼ ਆ ਗਈ ਹੈ ਕਿ ਇਹਨਾਂ ਨੇ ਜਿਹੜਾ ਇਹਦੇ ਹੁਕਮ ਨਾਲ ਗੋਲੀ ਚਲਾਈ ਹੈ, ਇਹਨਾਂ ਨੇ ਗੋਲੀ ਚਲਾਈ ਹੈਗੀ, ਫਿਰ ਉਹਨੂੰ ਰਾਹਤ ਦੇਣ ਦਾ ਕਾਰਨ ਹੀ ਨਹੀਂ ਬਣਦਾ। ਸੋ ਸਿੱਖ ਜਗਤ ਇਹੀ ਚਾਹੁੰਦਾ ਕਿ ਉਹਨਾਂ ਨੂੰ ਜਿਹੜਾ ਸਜ਼ਾਵਾਂ ਦਿੱਤੀਆਂ ਜਾਣ, ਅਤੇ ਸਰਕਾਰ ਜੇਕਰ ਨਹੀਂ ਇਸ ਪਾਸੇ ਚੱਲੇਗੀ ਤਾਂ ਇਹਨਾਂ ਦਾ ਵੀ ਜਿਹੜਾ ਅੰਤ ਮਾੜਾ ਹੋਵੇਗਾ। ਜੀ ਆਪਾਂ ਇੱਕ ਹੋਰ ਜਾਂਦੇ ਜਾਂਦੇ ਸਵਾਲ ਪੁੱਛੇ ਤੁਹਾਡੇ ਤੋਂ ਕਿ ਗੁਰਦੁਆਰਿਆਂ ਦੀ ਸੁਰੱਖਿਆ ਜਿਹੜੀ ਆ ਉਹ ਵੀ ਸਵਾਲਾਂ ਦੇ ਘੇਰੇ 'ਚ ਆ। ਪਿਛਲੇ ਦਿਨਾਂ ਦੇ ਵਿੱਚ ਆਪਾਂ ਬਹੁਤ ਥਾਵਾਂ 'ਤੇ ਬੇਅਦਬੀ ਦੀਆਂ ਘਟਨਾਵਾਂ ਵੀ ਦੇਖ ਲਈਆਂ ਦੁਬਾਰਾ, ਕਿ ਗੁਰੂ ਘਰ ਦੇ ਵਿੱਚ ਇੱਕ ਬੰਦਾ ਜਾਂਦਾ, ਉੱਥੋਂ ਪੋਟਲੀ ਇਕੱਠੀ ਕਰਕੇ ਸਾਰੇ ਜਿਹੜੀਆਂ ਪੋਥੀਆਂ ਜਾਂ ਗੁਟਕਾ ਸਾਹਿਬ ਉਹਨਾਂ ਨੂੰ ਇਕੱਠੇ ਕਰਕੇ ਲੈ ਜਾਂਦਾ, ਅਤੇ ਗੋਲਕਾਂ ਚੋਰੀ ਹੋਣ ਦੀਆਂ ਵੀ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਸੁਰੱਖਿਆ 'ਤੇ ਸਵਾਲ ਉੱਠ ਰਹੇ ਨੇ, ਕਿੱਦਾਂ ਦੇਖਦੇ ਇਸ 'ਚ? ਇਹਦੇ ਵਿੱਚ ਆਮ ਕਰਕੇ ਜਿੱਥੇ ਗੁਰਦੁਆਰਾ ਸਾਹਿਬ ਦੀ ਆਮਦਨ ਠੀਕ ਹੈ ਉੱਥੇ ਉਹਨਾਂ ਨੇ ਸੇਵਾਦਾਰ ਰੱਖੇ ਹੋਏ ਆ, ਅਤੇ ਉਹਨਾਂ ਦੀ ਸੁਰੱਖਿਆ ਜਿਹੜੀ ਬਹੁਤ ਵਧੀਆ। ਪਰੰਤੂ ਇਹ ਘਟਨਾਵਾਂ ਇਹ ਥਾਂ ਵਰਤਦੀਆਂ ਜਿੱਥੇ ਉਹਨਾਂ ਕੋਲ ਕੋਈ ਫੰਡ ਹੈ ਨਹੀਂ, ਅਤੇ ਉਹ ਆਮ ਕਰਕੇ ਕੀ ਹੁੰਦਾ, ਗ੍ਰੰਥੀ ਦੇ ਸਿਰ 'ਤੇ ਹੁੰਦਾ, ਗ੍ਰੰਥੀ ਜਿਹੜਾ ਸਾਰਾ ਦਿਨ ਕਰਨ ਤੋਂ ਬਾਅਦ 'ਚ ਉਹ ਆਪਣਾ ਆਰਾਮ ਕਰਨ ਲੱਗ ਜਾਂਦਾ, ਰਾਤ ਨੂੰ ਲੋਕ ਲੱਗਿਆ ਹੁੰਦਾ, ਅਤੇ ਕਈ ਵਾਰ ਇਹ ਹੁੰਦਾ ਕਿ ਗ੍ਰੰਥੀ ਪਾਠ ਕਰਦਾ ਹੁੰਦਾ ਇਕੱਲਾ ਹੀ, ਅਤੇ ਉੱਥੇ ਕੋਈ ਸੰਗਤ ਬਹੁਤ ਲੇਟ ਆਉਂਦੀ ਹੈ, ਅਤੇ ਉਹਦੇ ਨਾਲ ਕੋਈ ਵੀ ਚੱਕ ਕੇ ਗੱਲ, ਉਦੋਂ ਇਹ ਹੁੰਦਾ ਕੋਈ ਪਾਠ ਕਰ ਰਿਹਾ, ਪਰੰਤੂ ਉਹ ਜੇ ਚੱਕ ਕੇ ਮਤਲਬ ਗੁਟਕਾ ਸਾਹਿਬ ਨੂੰ ਕਿਤੇ ਬਾਹਰ ਬੇਅਦਬੀ ਕਰਦਾ, ਤਾਂ ਉਹਦਾ ਵੀ ਮਤਲਬ ਜਿਹੜਾ ਨਾ ਇਹ ਇੱਕੋ ਹੀ ਹੈਗਾ ਕਿ ਸੰਗਤ ਗੁਰਦੁਆਰਾ ਸਾਹਿਬ 'ਚ ਬਹੁਤ ਹੀ ਹਾਜ਼ਰੀ ਭਰੇ, ਅਤੇ ਜਿਹੜਾ ਉਹਦੀ ਨਿਗਾਹ ਰੱਖੇ ਕਿ ਮਤਲਬ ਜਿਹੜਾ ਵੀ ਕੋਈ ਇਨਸਾਨ ਗੁਰਦੁਆਰਾ ਸਾਹਿਬ ਆਉਂਦਾ ਉਹ ਕੀ ਕਰ ਰਿਹਾ, ਇਹਦੀਆਂ ਘਟਨਾਵਾਂ ਸੁਚੇਤ ਹੋਣ ਦੀ ਲੋੜ ਹੈ, ਤਾਂ ਹੀ ਮਤਲਬ ਰੁਕ ਸਕਦੀਆਂ। ਅਤੇ ਸਰਕਾਰ ਨੂੰ ਜਿਹੜੇ ਹੁਣ ਤੱਕ ਜੇ ਸਜ਼ਾਵਾਂ ਨਾ ਦਿੱਤੀਆਂ, ਜੇ ਹੋਰ ਕੇਸਾਂ ਦੇ ਵਿੱਚ ਫਾਂਸੀ ਸਜ਼ਾ ਦਿੱਤੀ ਜਾ ਰਹੀ ਹੈ, ਤਾਂ ਇੱਥੇ ਕਿਉਂ ਨਹੀਂ ਦਿੱਤੀ ਜਾ ਰਹੀ? ਜਦੋਂ ਸਿੱਖ ਜਗਤ ਦਾ ਸਰਵੋਤਮ ਗ੍ਰੰਥ ਹੈ ਅਤੇ ਹਰ ਇੱਕ ਨਮਸਕਾਰ ਕਰਦਾ, ਫਿਰ ਉਹਨਾਂ ਨੂੰ ਫਾਂਸੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਫਾਂਸੀ ਦੀ ਸਜ਼ਾ ਦੀ ਵੀ ਮੰਗ ਹੋ ਰਹੀ ਹੈ ਕਿ ਜਿਹੜੇ ਬੇਅਦਬੀ ਕਰਦੇ ਨੇ ਜਾਂ ਦੋਸ਼ੀ ਫੜੇ ਜਾਂਦੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਨੌਜਵਾਨਾਂ ਦੇ ਨਾਲ ਵੀ ਗੱਲ ਕਰਾਂਗੇ, ਉਹਨਾਂ ਦੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਤੁਹਾਡਾ ਮੁੜ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਪੰਜਾਬ ਬੋਲਦਾ ਦੇ ਵਿੱਚ। ਨੌਜਵਾਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਇਹਨਾਂ ਦੀ ਵੀ ਰਾਏ ਜਾਣਦੇ ਹਾਂ, ਇਹਨਾਂ ਦਾ ਇਸ ਬਾਰੇ ਕੀ ਕਹਿਣਾ। ਕੀ ਨਾਮ ਜੀ ਤੁਹਾਡਾ? ਗੁਰਜਿੰਦਰ ਸਿੰਘ ਖਰੜ ਤੋਂ ਜੀ। ਗੁਰਜਿੰਦਰ, ਕਿੱਦਾਂ ਦੇਖਦੇ ਹੋ ਬੇਅਦਬੀ ਮਾਮਲੇ ਨੂੰ? 3 ਸਾਲ ਦਾ ਸਮਾਂ ਬੀਤ ਚੁੱਕਾ, ਨੌਜਵਾਨ ਹੋ ਤੁਸੀਂ, ਬਰਗਾੜੀ ਮੋਰਚੇ ਦੇ ਵਿੱਚ ਵੀ ਤੁਹਾਨੂੰ ਪਤਾ ਹੋਵੇਗਾ ਕੀ ਹਾਲਾਤ ਇੰਨੇ ਇਸ ਵਕਤ। 3 ਸਾਲ ਦਾ ਸਮਾਂ ਬੀਤ ਚੁੱਕਾ, ਕਿੱਦਾਂ ਦੇਖਦੇ ਹੋ, ਕਿਉਂ ਨਹੀਂ ਕਾਰਵਾਈ ਹੋ ਰਹੀ, ਕਿਉਂ ਨਹੀਂ ਦੋਸ਼ੀ ਫੜੇ ਜਾ ਰਹੇ? ਕਾਰਵਾਈਆਂ ਦਾ ਨਾ ਹੋਣ ਦਾ ਕਾਰਨ ਇਹੀ ਹੈ,
ਅਤੇ ਅੱਜ ਤੱਕ ਸਾਨੂੰ ਦੋਹਰੇ ਮਾਪਦੰਡ ਨਾਲ ਮਾਪਿਆ ਗਿਆ, ਚਾਹੇ 47 ਤੋਂ ਲੈ ਕੇ ਅੱਜ ਤੱਕ ਦਾ ਸਮਾਂ ਦੇਖ ਲਓ, ਤੁਸੀਂ ਕਿਤਾਬਾਂ ਫਰੋੜ ਲਓ, ਇਤਿਹਾਸ ਫਰੋੜ ਲਓ, ਅੱਜ ਤੱਕ ਦੇ ਸਮੇਂ ਦੇ ਵਿੱਚ ਸਾਨੂੰ ਦੋਹਰੇ ਮਾਪਦੰਡ ਨਾਲ ਮਾਪਿਆ ਗਿਆ। ਕਿਤੇ ਵੀ ਇਹ ਗੱਲ ਨਹੀਂ ਹੋ ਸਕਦੀ ਵੀ ਸਿੱਖਾਂ ਨੂੰ ਪ੍ਰੋਪਰ ਚੈਨਲ ਦੇ ਹਿਸਾਬ ਨਾਲ ਇੱਕ ਇਨਸਾਫ ਹੋਇਆ ਹੋਵੇ। ਅਤੇ ਜੇ ਗੱਲ ਕਰ ਲਈਏ ਬਰਗਾੜੀ ਦੀ, ਇਹਦੇ ਵਿੱਚ ਦੋ ਸਰਕਾਰਾਂ ਮੇਨ ਨੇ ਜੀ, ਇੱਕ ਅਕਾਲੀ ਅਤੇ ਇੱਕ ਕਾਂਗਰਸ। ਜਦੋਂ ਇਹ ਵਾਪਰੀ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਸ ਟਾਈਮ ਅਕਾਲੀ ਸਰਕਾਰ ਸੀਗੀ ਅਤੇ ਉਹਦੀ ਵਿਰੋਧੀ ਸਰਕਾਰ ਸੀਗੀ ਕਾਂਗਰਸ ਪਾਰਟੀ, ਅਤੇ ਦੋਨਾਂ ਨੇ ਇੱਕ ਦੂਜੇ ਨੇ ਆਪਣੀਆਂ ਰੋਟੀਆਂ ਸੇਕੀਆਂ ਨੇ। ਅਤੇ ਹੁਣ ਜਦੋਂ ਪਹਿਲਾਂ ਕਹਿੰਦੇ ਸੀਗੇ ਵੀ ਕਾਂਗਰਸ ਆ ਕੇ ਇਸ ਚੀਜ਼ ਨੂੰ ਹੱਲ ਕਰੇਗੀ, ਹੁਣ ਕਾਂਗਰਸ ਆਏ ਨੂੰ ਵੀ ਦੇਖ ਲਓ ਕਿੰਨਾ ਸਮਾਂ ਹੋ ਚੱਲਿਆ ਆ, ਅਤੇ ਇਹ ਕੋਈ ਹੱਲ ਕੱਢਣ ਦੇ ਨਾਤੇ ਨਹੀਂ ਹੈਗੇ। ਅਤੇ ਅਸੀਂ ਨੌਜਵਾਨ ਹੋਣ ਦੇ ਨਾਤੇ ਇਸ ਚੀਜ਼ ਨੂੰ ਸਰਕਾਰਾਂ ਤੱਕ, ਆਪ ਜੀ ਨੇ ਚੈਨਲ ਦੇ ਮਾਧਿਅਮ ਰਾਹੀਂ ਇਸ ਚੀਜ਼ ਦਾ ਸੁਨੇਹਾ ਜ਼ਰੂਰ ਪਹੁੰਚਾਉਣਾ ਚਾਹੁੰਦੇ ਹਾਂ। ਜਿੱਦਾਂ ਭਾਈ ਉਦੈ ਸਿੰਘ ਨੇ, ਭਾਈ ਊਧਮ ਸਿੰਘ ਨੇ ਗੂੰਗੀ ਬੋਲੀ ਸਰਕਾਰ ਨੂੰ, ਉਹਨਾਂ ਦੇ ਕੰਨ ਖੋਲ੍ਹੇ ਸੀ ਨਾ ਬਾਹਰ ਜਾ ਕੇ। ਅਤੇ ਅੱਜ ਦਾ ਪੰਜਾਬ ਦਾ ਨੌਜਵਾਨ ਸਰਬੱਤ ਖਾਲਸਾ ਦੇ ਥਾਪੇ ਹੋਏ ਜਥੇਦਾਰਾਂ ਦੇ ਅੰਡਰ ਹੋ ਕੇ, ਅਤੇ ਜੇ ਕੋਈ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਾਨੂੰ ਪ੍ਰੋਗਰਾਮ ਮਿਲਦਾ ਤਾਂ ਅਸੀਂ ਉੱਥੇ ਲੜ ਮਰਨ ਵਾਸਤੇ ਤਿਆਰ ਹਾਂ ਆਪਣੇ ਗੁਰੂ ਦੇ ਪ੍ਰਤੀ। ਅਤੇ ਅਸੀਂ ਇਹ ਨਹੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਹੱਦ ਤੱਕ ਪਹੁੰਚਣਾ ਪਵੇ, ਪਰ ਅਸੀਂ ਹਜੇ ਵੀ ਇਹਨਾਂ ਨੂੰ ਇਹੀ ਗੱਲ ਕਹਿੰਦੇ ਹਾਂ ਵੀ ਪਾਣੀ ਹੈ ਜਿਹੜਾ ਉਹਨੂੰ ਉੱਬਲਦੇ ਉੱਬਲਦੇ ਨੂੰ ਠੰਡਾ ਕੀਤਾ ਜਾਵੇ। ਜੇ ਅੱਗ ਬਾਲ ਦਿੱਤੀ, ਜੇ ਪਾਣੀ ਉੱਬਲ ਗਿਆ ਤਾਂ ਅੱਗ ਨੂੰ ਵੀ ਖਰਾਬ ਕਰ ਦੇਗਾ ਇਹ। ਸਿੱਧੇ ਤੌਰ 'ਤੇ ਇਹ ਗੱਲ ਹੈ ਕਿ ਨੌਜਵਾਨਾਂ ਦੇ ਵਿੱਚ ਪੂਰਾ ਰੋਸ ਹੈ ਕਿ ਬੇਅਦਬੀ ਮਾਮਲਿਆਂ ਦੀ ਸਮਾਂ ਰਹਿੰਦੇ ਸਮੇਂ ਦੋਸ਼ੀਆਂ ਨੂੰ ਫੜ ਲਿਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਨਤੀਜੇ ਜਿਹੜੇ ਆ ਉਹ ਹੋਰ ਗੰਭੀਰ ਹੋ ਸਕਦੇ ਆ। ਕੀ ਨਾਮ ਜੀ ਤੁਹਾਡਾ? ਜਗਨਦੀਪ ਸਿੰਘ। ਜਗਨਦੀਪ, ਕਿੱਦਾਂ ਦੇਖਦੇ ਹੋ ਨੌਜਵਾਨ ਹੋ ਤੁਸੀਂ, ਕਿੰਨਾ ਕੁ ਦੁੱਖ ਹੁੰਦਾ ਜਦੋਂ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ? ਜਿਹੜੀ ਮੇਨ ਘਟਨਾ ਜਦੋਂ ਆਪਾਂ ਜਿਹੜੀ ਗੱਲ ਕਰੀਏ ਸ਼ੁਰੂ ਬਰਗਾੜੀ ਦੇ ਵਿੱਚ ਹੋਈ ਸੀ ਜੋ, ਉਹਦਾ ਹਾਲੇ ਤੱਕ ਇਨਸਾਫ਼ ਨਹੀਂ ਮਿਲਿਆ ਅਤੇ ਹੋਰ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਕਿੱਦਾਂ ਦੇਖਦੇ ਸਾਰੇ ਘਟਨਾਕ੍ਰਮ ਜੀ? ਬਰਗਾੜੀ ਦਾ ਇਨਸਾਫ਼ ਤਾਂ ਚਲੋ ਜੋ ਹੁਣ ਮੁੱਦਾ ਚੱਲ ਰਿਹਾ ਮੇਨਲੀ ਕਿ ਬਰਗਾੜੀ ਦਾ ਇਨਸਾਫ਼ ਨਹੀਂ ਮਿਲ ਰਿਹਾ, ਬਟ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਬੈਕ 'ਚ ਜਾਂਦੇ ਹਾਂ ਹਿਸਟਰੀ ਦੇ ਵਿੱਚ, ਹਨ ਤਾਂ ਸਾਨੂੰ ਇਨਸਾਫ਼ ਤਾਂ ਭਾਅ ਜੀ 1931-1932 ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ ਸੀ ਸਭ ਨੂੰ ਪਤਾ ਜੀ। 1947 ਦੇ ਵਿੱਚ ਜੋ ਮਹਾਤਮਾ ਗਾਂਧੀ ਨਹਿਰੂ ਵੱਲੋਂ ਸਾਨੂੰ ਸਿੱਖਾਂ ਨੂੰ ਇੱਕ ਜੋ ਸਾਨੂੰ ਵਾਅਦੇ ਕਰਕੇ ਕਿਹਾ ਗਿਆ ਵੀ ਗਊ ਅਤੇ ਗਰੀਬ ਦੀਆਂ ਸਹੁੰਾਂ ਖਾ ਕੇ ਉਹਨਾਂ ਨੇ ਜੋ ਸਿੱਖਾਂ ਨੂੰ ਵਾਅਦੇ ਕੀਤੇ ਸੀਗੇ ਉਹ ਵਾਅਦੇ ਹਾਲੇ ਤੱਕ ਪੂਰੇ ਨਹੀਂ ਹੋਏ। ਉਸ ਤੋਂ ਬਾਅਦ 1952 ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀਗਾ ਜੀ, ਉਹਦਾ ਤਾਂ ਉਹਦਾ ਕੋਈ ਕਾਰਨ ਨਹੀਂ ਹੈਗਾ, ਉਹਦਾ ਸਾਨੂੰ ਇਨਸਾਫ਼ ਨਹੀਂ ਮਿਲਿਆ। 78 ਦੇ ਵਿੱਚ ਹੋਇਆ ਸੀਗਾ, ਉਹ ਤਾਂ ਸਾਨੂੰ ਇਨਸਾਫ਼ ਨਹੀਂ ਮਿਲਿਆ। 84 ਦੇ ਵਿੱਚ ਬਲੂ ਸਟਾਰ ਤਾਂ ਹੋਇਆ ਸੀ, ਬਟ ਨਾਲ ਹੋਰ ਦੋ ਓਪਰੇਸ਼ਨ ਹੋਏ ਸੀਗੇ ਜਿਨ੍ਹਾਂ ਦਾ ਸ਼ਾਇਦ ਨਹੀਂ ਪਤਾ ਹੁੰਦਾ। ਬਰਗਾੜੀ ਦਾ ਤਾਂ ਇਨਸਾਫ਼ ਬਹੁਤ ਦੁੱਖ ਦੀ ਗੱਲ ਹੈ ਜੀ, ਜਿਹੜੇ ਪਿਛਲੇ ਧੱਕੇ ਹੋਏ ਸਨ ਨਾਲ ਸਾਨੂੰ ਤਾਂ ਇਨਸਾਫ਼ ਉਹਦਾ ਨਹੀਂ ਮਿਲਿਆ। ਸੋ ਗੱਲ ਇਹ ਹੈ ਜੀ, ਜਸਟਿਸ ਡਿਲੇਡ ਇਜ਼ ਇਕੁਅਲ ਟੂ ਜਸਟਿਸ ਡਿਨਾਈਡ। ਸੋ ਜਸਟਿਸ ਸਾਨੂੰ ਸਾਰੇ ਪਾਸੇ ਡਿਨਾਈਡ ਹੀ ਹੈ ਜੀ। ਜੇ 47 ਤੋਂ ਸਾਨੂੰ ਜਸਟਿਸ ਨਹੀਂ ਮਿਲਿਆ ਤਾਂ ਬਰਗਾੜੀ ਦਾ ਸਾਨੂੰ ਤਾਂ ਉਮੀਦ ਹੈ ਨਹੀਂ ਗੀ ਕਿ ਸਰਕਾਰਾਂ ਸਾਨੂੰ ਉਮੀਦ ਦੇਣਗੇ। ਅਤੇ ਜੀ ਆਪਾਂ ਜਿਹੜੇ ਕਮਿਸ਼ਨ ਬਣਾਏ ਜਾ ਰਹੇ ਉਹਨਾਂ ਦੇ ਬਾਰੇ ਕੀ ਕਹਾਂਗੇ? ਕਮਿਸ਼ਨ ਵੀ ਤਾਂ ਸਰਕਾਰਾਂ ਦੇ ਅੰਡਰ ਹੀ ਕੰਮ ਕਰਦੇ ਆ ਜੀ। ਸੋ ਸਰਕਾਰ ਵੀ ਲੋਲੀਪੋਪ ਕਹਿ ਸਕਦੇ ਆ ਵੀ ਲੋਕਾਂ ਨੂੰ ਦਿਖਾਉਣ ਵਾਸਤੇ ਇੱਕ ਲੋਲੀਪੋਪ ਆ ਵੀ ਇਹ ਦਿਖਾਤੇ ਆ, ਕਦੀ GST ਆਪਣਾ ਕੋਈ ਸਰਕਾਰ ਬਿਠਾ ਤੀ, ਕਦੀ ਕਿਸੇ ਸਰਕਾਰ ਨੇ ਬਿਠਾ ਦਿੱਤਾ, ਇਹ ਕੋਈ ਗੱਲ ਨਹੀਂ ਹੈਗੀ, ਮਜ਼ਾਕ ਕਰਦੇ ਨੇ ਲੋਕਾਂ ਨਾਲ ਇਹ ਸਾਰੇ, ਇਹ ਸਿੱਖਾਂ ਦੀ ਭਾਵਨਾਵਾਂ ਨਾਲ ਇਹ ਖੇਲ ਰਹੇ ਨੇ ਅਸਲ ਦੇ ਵਿੱਚ ਇਹ। ਕਦੀ ਜਸਟਿਸ ਰਣਜੀਤ ਸਿੰਘ ਦੀ ਬਿਠਾ ਤੀ, ਕਦੀ ਜੋਰਾ ਸਿੰਘ ਦੀ ਬਿਠਾ ਤੀ, ਫਿਰ ਇੱਕ ਹੁਣ ਨਵੀਂ GST ਕੋਈ ਬਿਠਾਉਣ ਲੱਗੇ ਸੀ ਕਿ ਇਹ ਕਮਿਸ਼ਨ ਬਿਠਾਉਣ ਲੱਗੇ, ਜਦੋਂ ਕੈਪਟਨ ਨੇ ਮਨਾ ਕਰ ਦਿੱਤਾ ਗਿਆ। ਮੰਗ ਤਾਂ ਇਹਨਾਂ ਦੇ ਇਹਨਾਂ ਕੋਲ ਤਾਂ ਮੰਗ ਕਰ ਹੀ ਨਹੀਂ ਸਕਦੇ, ਇਹ ਤਾਂ ਕੁਛ ਕਰਨ ਯੋਗ ਆਪ ਨਹੀਂ ਹੈਗੇ, ਇਹ ਤਾਂ ਆਪ ਗੁਰੂ ਸਾਹਿਬ ਤੋਂ ਮੰਗਦੇ ਨੇ। ਸਿੱਖ ਸੰਗਤ ਨੂੰ ਕੀ ਸੁਨੇਹਾ? ਸਿੱਖ ਸੰਗਤ ਨੂੰ ਇਹੀ ਸੁਨੇਹਾ ਵੀ ਆਪਣੇ ਆਪ 'ਚ ਜਾਗਰੂਕ ਹੋਵੋ ਅਤੇ ਗੁਰੂ ਪ੍ਰਤੀ ਸਮਰਪਿਤ ਹੋ ਜਾਓ। ਜਿੱਥੇ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਉਸ ਚੀਜ਼ ਨੂੰ ਪਹਿਲਾਂ ਤਾਂ ਉਸ ਚੀਜ਼ ਨੂੰ ਗੁਰੂ ਘਰਾਂ ਦੇ ਵਿੱਚ ਆਪ ਪਹਿਰਾ ਦਿੱਤਾ ਜਾਵੇ ਗੁਰੂ ਘਰਾਂ ਦੀ ਰਾਖੀ ਵਾਸਤੇ ਹਰ ਇੱਕ ਸਿੱਖ ਨੂੰ। ਅਤੇ ਜਦੋਂ ਆਪ ਇਸ ਚੀਜ਼ ਨੂੰ ਕਿਤੇ ਹੱਥ ਆ ਜਾਂਦਾ ਆ ਤਾਂ ਉਹ ਦੋਸ਼ੀ ਨੂੰ ਸਿੱਖ ਰਵਾਇਤਾਂ ਅਨੁਸਾਰ ਉਹਦੀ ਸਜ਼ਾ ਦਿੱਤੀ ਜਾਵੇ ਆਪ, ਉਸ ਤੋਂ ਬਾਅਦ ਜਦੋਂ ਜੋ ਸਰਕਾਰਾਂ ਕਰਨਾ ਉਹ ਕਰਨੀਆਂ ਚਾਹੁਣ ਉਹ ਕਰ ਸਕਣ ਸਾਡੇ ਨਾਲ। ਦੂਜੀ ਗੱਲ ਅਤੇ ਜਿਹੜੀ ਗੱਲ ਹੈਗੀ ਹੈ ਗੁਰੂ ਘਰਾਂ ਦੇ ਪ੍ਰਬੰਧ ਸੰਬੰਧੀ, ਵੱਡੇ ਸ਼ਹਿਰਾਂ ਦੇ ਵਿੱਚ ਤਕਰੀਬਨ ਜਿੱਥੇ ਸੰਗਤ ਦੀ ਆਮਦ ਜ਼ਿਆਦਾ ਹੈਗੀ ਆ ਉਸ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਬਹੁਤ ਵਧੀਆ ਚੱਲ ਰਹੇ ਨੇ, CCTV ਕੈਮਰੇ ਲੱਗੇ ਹੋਏ ਨੇ, ਪਹਿਰਾਦਾਰ ਵੀ ਹੈਗੇ, ਰਾਤ ਦੀ ਚੌਂਕੀਦਾਰ ਵੀ ਕੀ ਗੱਲ ਆ ਜਾਂਦੀ। ਪਿੰਡਾਂ ਦੇ ਵਿੱਚ ਜਿੱਥੇ ਸੰਗਤ ਬਹੁਤ ਘੱਟ ਹੈਗੀ ਹੈ ਅਤੇ ਸੰਗਤ ਟਾਂਵੀ ਜਾਂਦੀ ਹੈ, ਉਸ ਜਗ੍ਹਾ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਦੀਆਂ ਘਟਨਾਵਾਂ ਆਉਂਦੀਆਂ ਅਤੇ ਉਹਨਾਂ ਗੁਰੂ ਘਰਾਂ 'ਚ ਆਉਂਦੀਆਂ ਜਿੱਥੇ ਇੱਕ ਪਿੰਡ ਦੇ ਵਿੱਚ 6-7 ਗੁਰਦੁਆਰੇ ਬਣ ਚੁੱਕੇ ਨੇ। ਜਦੋਂ ਲੌਂਗੋਵਾਲ ਇਸ ਵੇਲੇ ਜਿਹੜਾ ਲੌਂਗੋਵਾਲ ਹੁਣ ਪ੍ਰਧਾਨ ਬਣਿਆ ਆ ਸ਼੍ਰੋਮਣੀ ਕਮੇਟੀ ਦਾ, ਉਹਨੇ ਇੱਕ ਆਉਂਦੇ ਦੇਖਿਆ ਵੀ ਇੱਕ ਪਿੰਡ ਇੱਕ ਗੁਰਦੁਆਰਾ, ਰੌਲਾ ਪਾਉਣ ਨੂੰ ਬਹੁਤ ਹੁੰਦਾ ਇਹਨਾਂ ਵਾਸਤੇ ਪਰ ਕਰਦੇ ਕੁਛ ਨਹੀਂ ਹੁੰਦੇ। ਅੱਜ ਤੱਕ ਮੈਂ ਕਹਿੰਦਾ 5-7 ਪਿੰਡ ਇਹੋ ਜਿਹੇ ਹੋਣਗੇ ਜਿਹੜੇ ਦਿਨ ਕਰ ਚੁੱਕੇ ਨੇ, ਅਤੇ ਇੱਕ ਗੁਰਦੁਆਰੇ ਵਿੱਚ 15-15 ਗੁਰੂ ਘਰੋਂ ਅਸੀਂ ਆਪ ਦਰਸ਼ਨ ਕਰ ਚੁੱਕੇ ਹਾਂ ਜਾ ਕੇ।
ਕੁੱਲ ਮਿਲਾ ਕੇ ਦੇਖਿਆ ਜਾਵੇ ਸਰਕਾਰਾਂ 'ਤੇ ਯਕੀਨ ਨਹੀਂ ਹੈਗਾ, ਕਮਿਸ਼ਨਾਂ 'ਤੇ ਕੋਈ ਭਰੋਸਾ ਨਹੀਂ ਹੈਗਾ। ਸਿੱਧੇ ਤੌਰ 'ਤੇ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸੰਗਤਾਂ ਜਾਗਰੂਕ ਹੋਣ, ਤਾਂ ਹੀ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਨੇ ਇਹ ਰੁਕਣਗੀਆਂ, ਅਤੇ ਜਿਹੜੀਆਂ ਬੇਅਦਬੀ ਘਟਨਾਵਾਂ ਵਾਪਰ ਚੁੱਕੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਇਨਸਾਫ਼ ਆ ਉਹ ਵੀ ਉਦੋਂ ਹੀ ਪੂਰਾ ਹੋਵੇਗਾ ਜਦੋਂ ਸਿੱਖ ਸੰਗਤ ਜਾਗਰੂਕ ਹੋਵੇਗੀ ਅਤੇ ਇਨਸਾਫ਼ ਲਈ ਅਤੇ ਹੱਕਾਂ ਦੇ ਲਈ ਖੜੀ ਹੋਵੇਗੀ। ਫਿਲਹਾਲ ਇੱਥੇ ਤੁਹਾਡੇ ਤੋਂ ਆ ਗੱਲ ਮੰਗੇ, ਫਿਰ ਹਾਜ਼ਰ ਹੋਵਾਂਗੇ ਪੰਜਾਬ ਨਾਲ ਜੁੜੇ ਕਿਸੇ ਹੋਰ ਵਿਸ਼ੇ ਨੂੰ ਲੈ ਕੇ। ਤਦ ਤੱਕ ਲਈ ਦਿਓ ਆਦ ਗਿਆ, ਧੰਨਵਾਦ।